ਜੀ ਅਸਲਾਮ ਵਾਲੇਕੁਮ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਅੱਜ ਦਾ ਵਲੋਗ ਕਰਦੇ ਹਾਂ ਸਟਾਰਟ, ਠੀਕ ਹੈ। ਅੱਜ ਅਸੀਂ ਜਾ ਰਹੇ ਹਾਂ ਜਨਾਬ, ਮੇਰੇ ਦੋਸਤ ਦਾ, ਮੇਰੇ ਭਾਲੂ ਦਾ ਜਿਹੜਾ ਨਾ, ਉਹ ਕਰਾਉਣਾ ਹੈ ਪਾਸਪੋਰਟ ਰੀਨਿਊ, ਠੀਕ ਹੈ। ਉਹਦੇ ਨਾਲ ਟਾਈਮ ਬਣਿਆ ਸੀ 7 ਵਜੇ ਦਾ, ਲੇਕਿਨ ਮੈਂ ਤਾਂ ਆਪਣੇ ਟਾਈਮ 'ਤੇ ਪਹੁੰਚ ਗਿਆ ਜਿੱਥੇ ਦਾ ਸਾਡੀ ਡਿਸਾਈਡ ਹੋਇਆ ਸੀ ਕਿੱਥੇ ਅਸੀਂ ਜਾਣਾ, ਠੀਕ ਹੈ। ਅਤੇ ਚੋਈ ਸਾਹਿਬ ਹਜੇ ਤੀਕਰ ਨਹੀਂ ਆਏ, ਅਤੇ ਵੇਖਦੇ ਹਾਂ ਚੱਲ ਕੇ, ਆਪਣਾ ਵੇਟ ਕਰਦੇ ਹਾਂ। ਉਹ ਆਉਂਦਾ ਤਾਂ ਫਿਰ ਤੁਹਾਨੂੰ ਉਹਦੇ ਨਾਲ ਮਿਲਾਉਂਦੇ ਹਾਂ। ਅਸੀਂ ਤਾਂ ਆਲਰੇਡੀ ਮੋਲ ਆਫ ਦੀ ਅੰਮ੍ਰਿਤਸਰ ਪਹੁੰਚ ਗਏ ਹਾਂ, ਠੀਕ ਹੈ, ਜਿਹੜੀ ਲੋਕੇਸ਼ਨ ਤੁਹਾਡੀ ਡਿਸਾਈਡ ਹੋਈ ਸੀ। ਨਾਲ ਨਾਲ ਜੁੜ ਕੇ ਰਹਿਣਾ, ਠੀਕ ਹੈ। ਅੱਜ ਤਾਂ ਤੁਹਾਨੂੰ ਵਿਖਾਵਾਂਗੇ ਪਾਕਿਸਤਾਨੀ ਅੰਬੈਸੀ ਦੇ ਪਾਸਪੋਰਟ ਰੀਨਿਊ ਕਿਸ ਤਰ੍ਹਾਂ ਹੁੰਦਾ ਹੈ, ਰਸ਼ ਵਿਖਾਵਾਂਗੇ ਜੇ ਅਗਰ ਮੌਕਾ ਮਿਲਿਆ। ਇੱਥੇ ਚੈੱਕ ਕਰੋ ਜਨਾਬ, ਮੇਰੀ ਸੁਬਹ ਸੁਬਹ ਦਾ ਵਿਊਜ਼ ਮਾਲ ਆਫ ਦੀ ਐਮਰੇਟਸ, ਠੀਕ ਹੈ। ਦੁਆ ਕਰੋ ਯਾਰ, ਜਿਹੜੀ ਲੋਕੇਸ਼ਨ ਹੈ ਉਹਦੇ ਮੁਤਾਬਕ, ਟਾਈਮ ਦੇ ਮੁਤਾਬਕ ਪਹੁੰਚ ਗਿਆ ਹੋਵੇ, ਕਿਉਂਕਿ ਜਿੱਥੇ ਅਸੀਂ ਜਾਣਾ ਉੱਥੇ ਰਸ਼ ਬਹੁਤ ਹੁੰਦਾ ਅਤੇ ਬੰਦਾ ਜ਼ਲੀਲ ਹੋ ਜਾਂਦਾ ਸਾਰਾ ਦਿਨ ਧੁੱਪ ਦੇ ਵਿੱਚ, ਉੱਤੋਂ ਗਰਮੀ ਜਿਹੜੀ ਇਹਨਾਂ ਦੁਬਈ ਦੇ ਵਿੱਚ ਕੈਦ ਦੀ ਪੈਂਦੀ ਹੈ। ਅੱਲਾ ਕਰੇ ਪਹੁੰਚ ਗਿਆ ਹੋਵੇ। ਲੋ ਜੀ ਜਨਾਬ, ਮੇਰੀ ਅਲਹਮਦੁਲਿਲਾ ਅਲਹਮਦੁਲਿਲਾ ਜ਼ਿੰਦਗੀ 'ਚ ਪਹਿਲੀ ਵਾਰੀ ਜਨਾਬ ਮੇਰਾ ਨਾ ਦੋਸਤ ਆਪਣੀ ਲੋਕੇਸ਼ਨ 'ਤੇ ਟਾਈਮ ਨਾਲ ਪਹੁੰਚ ਗਿਆ, ਉਹ ਸਾਹਮਣੇ ਖੋਤਾ ਆਇਆ। ਹਾਏ ਹਾਏ, ਚੱਲ ਕੇ ਸਾਹਮਣੇ ਬਿਸਤੀ ਕਰਨੇ ਆਉਂਦੀ। ਹਾਏ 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 ਯਾਰ, ਬੰਦਾ ਫੋਨ ਤੇ ਚੁੱਕ ਲੈਂਦਾ ਯਾਰ, ਫੋਨ ਤੇ ਚੁੱਕ ਲੈਂਦਾ। ਅਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ ਜੀ। ਭਾਜੀ ਕੀ ਹਾਲ ਹੈ? ਅਲਹਮਦੁਲਿਲਾ। ਆਈ ਲੇਟ ਲੇਟ ਹੋ ਗਿਆ ਤੁਸੀਂ? ਅਸੀਂ ਲੇਟ ਹੋ ਗਏ ਹਾਂ। ਹਾਂਜੀ, ਇਹ ਤੁਹਾਡੀ ਸ਼ਕਲ ਦੱਸਦੀ ਪਈ ਹੈ, ਲੇਟ ਹੋ ਗਿਆ, ਅੱਖਾਂ ਲਾਲ ਵੇਖ ਆਪਣੀ। ਯਾਰ ਸੁੱਤੇ ਹੀ ਕੋਈ ਨਹੀਂ, ਪਾਸਪੋਰਟ ਬਣਵਾਉਣਾ, ਤੈਨੂੰ ਪਤਾ ਹੀ ਆ, ਪਾਸਪੋਰਟ ਦੀ ਇਨਸ਼ਾ ਅੱਲਾਹ ਤਾਲਾ ਦੱਸਾਂਗੇ ਕਿਸ ਤਰੀਕੇ ਨਾਲ ਤੂੰ ਰੀਨਿਊ ਹੁੰਦਾ, ਕਿੰਨੇ ਪੈਸੇ ਲੱਗਦੇ ਨੇ, ਸਾਰਾ ਕੁਝ ਇਨਸ਼ਾ ਅੱਲਾਹ ਦੱਸਾਂਗੇ। ਚਲੋ ਚਲੋ ਆ ਜਾਓ। ਕੀ ਗੱਲ ਟੈਨਸ਼ਨ ਬਣਾਈ ਤੂੰ ਮੇਰੇ ਵਾਸਤੇ? ਉਹ ਬੰਦ ਹੋ ਗਈ ਜਲਦੀ ਕਰ, ਤੂੰ ਡਰਾਮੇ ਕਰਨਾ ਮੇਰੇ ਨਾਲ। ਓਏ ਆ ਜਾ ਆ ਜਾ ਜਲਦੀ ਆ ਆ ਆ ਆ ਆ। ਹਾਂਜੀ ਭਾਅ ਜਾਨ, ਪਹੁੰਚ ਗਏ ਹੋ? ਭਾਅ ਜੀ ਬੁਰਜ ਮਾਨ ਪਹੁੰਚ ਗਿਆ ਵਾ। ਓਕੇ, ਇਨਸ਼ਾ ਅੱਲਾਹ ਤਾਲਾ ਹੁਣ ਅਗਲੇ 15-20 ਮਿੰਟ ਵਿੱਚ ਲੋਕੇਸ਼ਨ ਤੇ ਪਹੁੰਚ ਜਾਣਾ ਇਨਸ਼ਾ ਅੱਲਾਹ। 15 ਮਿੰਟ ਲੱਗਣੇ ਜੀ। 15 ਮਿੰਟ? ਹਾਂ। ਓਕੇ ਓਕੇ ਭਾਅ ਜਾਨ, ਅਭੀ ਹਮ ਜੋ ਹੈ ਪਹੁੰਚ ਚੁੱਕੇ ਹੈ ਵਾਂ, ਸਿੱਧਾ ਹਮਨੇ ਜਾਣਾ ਹੈ ਉਸ ਸਾਈਡ ਤੇ, ਪਹਿਲਾ ਲੈਫਟ ਲੈਣਾ ਹੈ ਔਰ ਸਿੱਧਾ ਅੰਬੈਸੀ। ਸਿੱਧਾ ਅੰਬੈਸੀ ਬੁਰਜ ਮਾਨ ਰੋਡ ਦੇ ਉੱਪਰ ਆ ਗਏ। ਬਰਗਾ ਹੈ ਕਿਹੜੀ? ਉਹ ਸਾਹਮਣੇ ਵਾਲੀ ਹੈ ਸਾਹਮਣੇ। ਯਾਰ ਚਾਹ ਪਿਲਾ ਦੇ ਯਾਰ, ਤੂੰ ਨਾਸ਼ਤਾ ਨਹੀਂ ਕਰਾ ਕੇ ਲੈ ਕੇ ਆਇਆ? ਆਜੋ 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 ਭਾਈ, ਚਾਹ ਪੀਤੇ ਹੈ। ਅੱਛਾ, ਇਹ ਮਸਜਿਦ ਜੋ ਹੈ ਨਾ, ਇਹ ਬੜੀ ਖੂਬਸੂਰਤ ਮਸਜਿਦ ਹੈ। ਔਰ ਲੌਂਗ ਟਾਈਮ ਕੇ ਬਾਅਦ ਮੈਂ ਯਹਾਂ ਪੇ ਆਇਆ ਹੂੰ, 2013 ਮੈਂ ਆਇਆ ਥਾ ਪਹਿਲੇ, ਬੜੀ ਅੱਛੀ ਤਰ੍ਹਾਂ ਮੁਝੇ ਯਾਦ ਹੈ। ਆਜ ਸੇ ਮੈਂ ਸੈਕਿੰਡ ਟਾਈਮ ਆਇਆ, 10 ਔਰ 1 11 ਤਕਰੀਬਨ ਆਲਮੋਸਟ 10 ਸਾਲ ਤੋਂ ਉੱਪਰ ਹੋ ਗਿਆ। 10 ਸਾਲ ਤੋਂ ਬਾਅਦ ਆ, ਲੇਕਿਨ ਮੈਂ ਆਇਆ ਸੀ 2 ਮਹੀਨੇ ਪਹਿਲੇ ਇੱਥੇ, 2 ਵਾਰੀ, ਇੱਕ ਤਾਂ ਸੁੱਕੀ ਨਾਲ ਆਇਆ, ਇੱਕ ਦਫਾ ਇਮਰਾਨ ਨਾਲ ਆਇਆ। ਤੂੰ ਤਾਂ ਜੇ ਇਤਨਾ ਲਿਆਣਾ ਮਕਾਨ ਦੇਣ ਆਣਾ ਮਕਾਨ, ਹਾਂ ਭਲਾ ਕਰਨਾ ਨਹੀਂ ਆਣਾ ਬਈ, ਚੱਲ ਚਾਹ ਪਲਾ ਦੇ ਯਾਰ। ਮਸਜਿਦ ਕੀ ਬਣਾਓ ਯਾਰ, ਖੂਬਸੂਰਤ ਹੈ ਮਸਜਿਦ ਕੇ ਸਾਹਮਣੇ ਜਬ ਜਾਏਂਗੇ ਤਬ ਬਣਾਏਂਗੇ। ਅੱਛਾ, ਚਾਹ ਪਲਾਓ ਜਵਾਬ। ਪਹਿਲੇ ਉਹ ਵੇਖ ਲਈਏ ਯਾਰ, ਨੰਬਰ ਨੰਬਰ ਲੈ ਲਈਏ, ਲੈ ਕੇ ਤੂੰ ਤਾਂ ਅੰਦਰ ਰਹਿਣਾ ਨਾ, ਮੈਂ ਫਿਰ ਆਪੇ ਪੀ ਲਾਂਗਾ, ਤੂੰ ਨਾ ਪੁਆ ਮੈਨੂੰ। ਅੱਛਾ, ਅਗਰ ਨੰਬਰ ਜ਼ਿਆਦਾ ਹੋਣ ਤਾਂ ਫਿਰ ਬਾਹਰ ਆ ਜਾਵੀਂ। ਲਓ ਜੀ ਭਜਨ, ਆਪਣਾ ਨੰਬਰ ਜ਼ਿਆਦਾ ਹੀ ਹੋਣਾ, ਦੇਖ ਲਓ ਠੀਕ ਹੈ।
ਉਹਦੇ ਉੱਤੇ ਕਿੰਨੀ ਪਿਆਰੀ ਬਣੀ ਹੋਈ ਹੈ। ਲੇਕਿਨ ਇੱਥੇ ਉਹ ਪਾਕਿਸਤਾਨੀਆਂ ਦਾ ਸੀਨ ਨਹੀਂ ਹੈਗਾ ਕਿ ਨਮਾਜ਼ ਪੜ੍ਹਨ ਦੇ ਬਹਾਨੇ ਆ ਕੇ ਫਿਰ ਸਮਝੋ ਸਾਰਾ ਦਿਨ ਲਾ ਕੀਤੀ ਹੋਈ ਹੈ, ਸਿਰਫ ਔਰ ਸਿਰਫ ਨਮਾਜ਼ ਦੇ ਟਾਈਮ ਹੀ ਖੁੱਲ੍ਹਦੀ ਹੈਗੀ ਹੈ। ਇਸ ਤਰ੍ਹਾਂ ਹੀ ਭਾਈ ਜੀ ਪਾਕਿਸਤਾਨੀ ਆ ਰਹੇ ਨੇ ਨਮਾਜ਼ ਪੜ੍ਹਨ ਦੇ ਬਹਾਨੇ ਆ, ਤੁਸੀਂ ਸਮਝੋ ਇੱਥੇ ਹੀ। ਕਈ ਲੋਕ ਕਰਦੇ ਨੇ ਰੈਸਟ, ਹਾਂ ਬਹਾਨੇ ਨਾਲ ਬੈਠੇ ਰਹਿੰਦੇ ਨੇ, ਜਾਂਦੇ ਹੀ ਨਹੀਂ। ਬਿਲਕੁਲ ਇਸ ਤਰ੍ਹਾਂ ਹੀ। ਲਓ ਜੀ ਗਾਈਜ਼, ਅਸੀਂ ਜਿਹੜਾ ਨਾ ਲੋਕੇਸ਼ਨ 'ਤੇ ਪਹੁੰਚ ਗਏ ਹਾਂ। ਤੁਹਾਨੂੰ ਜਿਹੜਾ ਨਾ ਇੱਥੇ ਹਰ ਕੰਟਰੀ ਦੀ ਅੰਬੈਸੀ ਬਣੀ ਹੋਈ ਹੈ, ਜਿੰਨੀਆਂ ਵੀ ਜਿੰਨੇ ਵੀ ਮੁਲਕ ਨੇ ਨਾ ਹਰ ਇੱਕ ਕੰਟਰੀ ਦੀ ਇੱਥੇ ਅੰਬੈਸੀ ਬਣੀ ਹੋਈ ਹੈ ਵੀ ਪਾਸਪੋਰਟ ਰੀਨਿਊ ਵਾਸਤੇ, ਠੀਕ ਹੈ। ਅਤੇ ਸਾਨੂੰ ਤਾਂ ਬਾਹਰ ਵੇਟ ਕਰਨਾ ਪਵੇਗਾ, ਧੁੱਪ ਦੇ ਵਿੱਚ ਕੰਮ ਸਿਰਫ ਰਹਿੰਦਾ ਹੀ ਹੈ ਅਤੇ ਇਹ ਹੀ ਅੰਦਰ ਜਾਏਗਾ, ਕਿਉਂਕਿ ਸਭ ਜਾਣਗੇ ਅੰਦਰ। ਅਤੇ ਤਸ਼ਰੀਫ ਅਗਰ ਨੰਬਰ ਹੋਵੇ ਨਾ 250 ਦੇ ਰਾਊਂਡ ਬਾਊਂਡ, ਫਿਰ ਬਾਹਰ ਆ ਜਾਵੀ, ਠੀਕ ਹੈ, ਫਿਰ ਬਾਅਦ 'ਚ ਚਲਾ ਜਾਵੀ। ਲਓ ਜੀ ਭਾਈ ਜਾਨ ਬਾਹਰ ਆ ਗਏ ਨੇ, ਅੱਲਾ ਜਾਣਦਾ ਕੀ ਕਰਕੇ ਆਏ ਨੇ। ਹਾਂਜੀ ਭਾਈ ਜਾਨ, ਹੋ ਗਿਆ ਜੀ ਯਾਰ ਰੁਪਈਆ ਲੱਗਿਆ ਜੀ 160। 160 ਰੁਪਈਆ ਲੱਗਿਆ? ਹਾਂਜੀ 10 ਸਾਲ ਦਾ ਬਣਿਆ ਤੇ ਕਹਿ ਰਿਹਾ ਜੀ 2 ਮਹੀਨੇ ਲੱਗ ਜਾਣਗੇ। 2 ਮਹੀਨੇ ਲੱਗ ਜਾਣਗੇ? 2 ਮਹੀਨੇ ਨਾਰਮਲ ਦਾ। ਨਾਰਮਲ ਦਾ? ਹਾਂ। ਕੋਈ ਗੱਲ ਨਹੀਂ, ਕਿੱਧਰ ਜਾਣਾ? ਅਮਰੀਕਾ ਨਹੀਂ ਜਾਣਾ? ਅਮਰੀਕਾ ਨਹੀਂ ਜਾਣਾ? ਤੂੰ ਦੱਸ ਕਿੰਨਾ ਟਾਈਮ, ਕਿੰਨਾ ਨੰਬਰ ਹੈ? ਨੰਬਰ ਤਾਂ 200 ਨੰਬਰ ਦੂਰ ਹੈ ਅਜੇ ਚਾਹ ਪੀਵੀ। ਚਲੋ ਹੁਣੇ ਨੀ ਪਤਾ ਪਾਣੀ ਮਹਿੰਗਾ ਹੈ ਜਾਂ ਚਾਹ ਮਹਿੰਗੀ ਹੈ। 2 ਚਾਵਾਂ 2 ਛੋਟਾ ਪਾਣੀ 5 ਰੁਪਏ ਕਹਾਂ ਦੇ ਦੇ। ਲੈ ਲੈ ਉਹਨੂੰ ਕੋਈ ਨਹੀਂ ਬਾਈ, ਪਾਣੀ ਮਹਿੰਗਾ, ਪਾਣੀ ਬੋਤਲ ਵੱਡਾ। ਲਓ ਜੀ ਨਾਜ਼ਰੀਨ, ਠੀਕ ਹੈ, ਲੈਣ ਕੇ ਮੈਂ ਬਸ ਚਾਹ ਵਾ ਆਇਆ ਸੀ। ਇਹ ਤੋਂ ਲੈ ਲੈ, ਕੁਛ ਖਾ ਪੀ ਕੇ ਬੈਠ ਗਿਆ। ਹਾਂ ਲੈ ਲਓ, ਠੀਕ ਹੈ। ਮਜ਼ਾਕ ਕਰ ਰਹੇ ਯਾਰ, ਪਤਾ ਨਹੀਂ ਪਹਿਲੇ ਕੋਈ ਖਾ ਰਹੇ ਸੀ, ਅਸੀਂ ਜਿੰਨੇ ਵੀ ਜਗ੍ਹਾ 'ਤੇ ਬੈਠੇ ਹਾਂ ਚਾਹ 2 ਸਾਡੇ ਪਾਣੀ ਪੈਣ ਬਰਦਾ ਪਾਸਪੋਰਟ ਵੀ ਰੀਨਿਊ ਕਰਨਾ। ਬਹੁਤ ਸ਼ੁਕਰੀਆ, ਥੈਂਕ ਯੂ। ਹਾਂਜੀ ਭਾਈ ਜਾਨ, ਦੱਸੋ ਕੀ ਐਕਸਪੀਰੀਅੰਸ ਰਿਹਾ? ਭਾਈ ਜਾਨ ਲੈਣ ਵਾਲਾ ਕੰਮ ਆ ਜੀ, 456 ਨੰਬਰ ਲੱਗਾ ਜੀ ਤੇ ਬਹਿ ਬਹਿ ਗਏ। ਓਕੇ, ਕਮਾਲ ਸੀ ਲੱਭਣੇ ਆਉਣ ਉਹ ਗੁੱਟੇ। ਅੱਛਾ, ਕੰਮ ਹੋ ਗਿਆ ਤਾਂ ਅੰਦਰ ਇਸੇ 'ਚ ਬੈਠਣਾ ਚਾਹੁੰਦਾ। ਮੇਰਾ ਬਾਹਰ ਗਰਮੀ ਵਿੱਚ ਇਹ ਭਾਈ ਜਾਨ ਦਰਖਤ ਦੀ ਛਾਂ ਹੈਗੀ ਅਤੇ ਇਹ ਧੁੱਪ ਹੈਗੀ ਸਾਹਮਣੇ, ਜਾ ਮੇਰਾ ਪਰਛਾਵਾਂ ਨਜ਼ਰ ਆ ਰਿਹਾ ਤੈਨੂੰ, ਠੀਕ ਹੈ। ਮੈਂ ਤੁਹਾਨੂੰ ਕਿਹਾ ਸੀ ਕਿ ਅੰਦਰ ਆ ਜਾਓ, ਤੁਸੀਂ ਆਪ ਜ਼ਿੱਦ ਕੀਤੀ ਹੈ, ਪਤਾ ਨਹੀਂ ਤੁਹਾਡਾ ਦੀਵਾਰ ਨਾਲ ਕੰਡ ਲੱਗੀ ਰਹੀ, ਤੁਹਾਨੂੰ ਮਜ਼ਾ ਆਉਂਦਾ ਰਹੀ ਹੈ, ਬੈਠੇ ਰਹੋ ਬੈਠੇ ਰਹੋ। ਨਹੀਂ ਨਹੀਂ, ਗੱਲ ਹੈ ਅੰਦਰ ਬੁਲਾਇਆ ਸੀ ਭਾਈ, ਆ ਜਾਣਾ ਸੀ। ਨਹੀਂ ਪਾਕਿਸਤਾਨ ਜਿੱਥੇ ਵੀ ਹੈ ਫਿਰ, ਹਾਂ ਤੂੰ ਕਿਹਾ ਸੀ ਦੁਬਈ ਹੈ ਕਿ ਜਾਵਾਂਗੇ, ਟੋਕਨ ਲਵਾਂਗੇ, ਕੰਮ ਕਰਾ ਕੇ ਵਾਪਸ ਆ ਜਾਵਾਂਗੇ। ਨਹੀਂ ਆਵਾਮ ਹੀ ਬੜੀ ਹੈ, ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਆਵਾਮ ਹੈ ਭਾਈ। ਚਲੋ ਸਹੀ ਹੋ ਗਿਆ, ਚਲੋ ਠੀਕ ਹੈ, ਇਨਸ਼ਾਅੱਲਾ ਆਉਣ ਅੱਗੇ। ਲਓ ਜੀ ਨਾਜ਼ਰੀਨ, ਅਸੀਂ ਹੁਣ ਜਾ ਰਹੇ ਹਾਂ ਵਾਪਸ ਘਰ ਨੂੰ, ਠੀਕ ਹੈ, ਸਾਡਾ ਪਾਸਪੋਰਟ ਜਿਹੜਾ ਅਸੀਂ ਜਮ੍ਹਾਂ ਕਰਾ ਦਿੱਤਾ ਬਣਨ ਵਾਸਤੇ, ਅਤੇ ਇਨਸ਼ਾਅੱਲਾ ਤੁਹਾਨੂੰ ਜਿਹੜਾ ਨਾ ਆਪਣੇ ਸਟਾਫ 'ਤੇ ਲੈ ਕੇ ਮਿਲ ਜਾਏ ਭਾਈ। ਪੂਰੇ 20 ਮਿੰਟ ਹੋ ਗਏ ਨੇ, ਪਾ ਰਿਹਾ ਕਦੇ ਉਧਰ ਲੈ ਕੇ ਜਾ ਰਿਹਾ, ਕਦੇ ਉਧਰ ਲੈ ਕੇ ਜਾ ਰਿਹਾ, ਕਦੇ ਉਧਰ ਲੈ ਕੇ ਜਾ ਰਿਹਾ, ਤੁਸੀਂ ਭੁੱਲ ਗਏ? ਓਏ ਇਤਨੀਆਂ ਸੜਕਾਂ ਨੇ ਬੰਦਾ ਭੁੱਲ ਜਾਂਦਾ, ਹੁਣ ਕੀ ਕਰੀਏ? ਪੇ ਕਰਾਂ ਤੈਨੂੰ, ਪੁਰਾਣੇ ਪਾਸ ਹੀ। ਲਓ ਜੀ ਟ੍ਰੇਨ 'ਤੇ ਪਹੁੰਚ ਗਏ। ਨਹੀਂ ਤੈਨੂੰ 2 ਮਿੰਟ ਤੋਂ ਬਾਅਦ ਆਪਰੇਸ਼ਨ ਰੂਮ ਦੀ ਯਾਦ ਆ ਜਾਂਦੀ ਹੈ। ਠਾਠਾਂ ਤਾਂ ਤੇਰੀਆਂ ਨੇ, ਹੈਂ ਠਾਠਾਂ ਤਾਂ ਤੇਰੀਆਂ ਨੇ ਬਸ ਯਾਰ। ਜ਼ਲੀਲ ਕਰਨਾ ਸੀ ਪਾਸਪੋਰਟ ਵਾਲਿਆਂ ਨੇ ਪਾਕਿਸਤਾਨ ਵਾਲਿਆਂ ਤਰ੍ਹਾਂ ਯਾਰ, ਕੋ ਬੰਦਾ ਤੇਰੇ ਨਾਲ ਮੈਂ ਆਇਆ ਸੀ,
ਅਮਰੀਕਾ ਚੱਕ ਬਿਤਾਲੀ ਜਾਣਾ ਤੇ ਪਾਸਪੋਰਟ ਤਾਂ ਬਣਾਉਣਾ ਬਹੁਤ ਜ਼ਰੂਰੀ ਹੈ। ਆਮ ਜਾਰੀਅਤ ਹੈ ਵਹਾਂ ਪੇ ਕੀ ਕਰਨ ਜਾ ਰਹੀ ਹੈ ਉਧਰ ਰਹਿਤੇ ਹੋ ਡਰੈਸ ਪੁੱਛਣੇ ਅੱਛਾ ਕੋਈ ਨੀ ਹਾਂ ਇੱਥੋਂ ਹੀ ਜਾਣੀ ਹੈ ਇੱਥੋਂ ਜਾਣੀ ਹੈ ਉਹ ਅਗਲੇ ਬੂਹੇ ਚ ਵੜੀ ਉਹ ਸੀ ਚੱਲ ਆ ਜਾ ਠੀਕ ਹੈ ਬਾਈ ਹਾਂ ਆ ਬੈਠੋ ਬਾਈ ਨਹੀਂ ਬੈਠਣਾ ਨੀ ਪਹਿਲੇ ਇੰਟਰਵਿਊ ਦੇ ਇੰਟਰਵਿਊ ਲਿਓ ਪਾਸਪੋਰਟ ਬਣ ਗਿਆ ਕਿੱਥੇ ਬਣ ਗਿਆ ਇੱਥੇ ਦੇ ਕੇ ਆਇਆ ਬਣ ਗਿਆ ਸਾਡੇ ਵੱਲੋਂ ਤਾਂ ਬਣ ਗਿਆ ਨਾ ਪੈਸੇ ਲੱਗ ਗਏ ਨੇ ਬਾਈ ਉਹ 20 ਰੁਪਏ ਉਹਨੇ ਵੀ ਲੈ ਨੀ ਕਿੰਨੇ ਟਿਪ ਉਹ ਨਹੀਂ ਉਹ ਕੋਰੀਅਰ ਵਾਲੇ ਜਣੇ ਜੀ ਤੁਹਾਡੇ ਘਰ ਪਹੁੰਚ ਜਾਏਗਾ ਡਿਲੀਵਰੀ ਵਾਲੇ ਨੇ ਉਹਨੇ 20 ਲੈਣਾ ਉਹ ਕਿਹੜਾ ਮੈਕਸ ਵਾਲੇ ਨੇ ਪਤਾ ਨੀ ਜਿਹੜੇ ਵੀ ਇਹ 20 ਮੈਂ ਦੇ ਆਇਆ ਅੱਛਾ ਉਹ ਬਿਲਕੁਲ ਸੀਟ ਉਹਦੀ ਮੌਜੂਦ ਹੈ ਕਹਿ ਰਿਹਾ ਜਦੋਂ ਆਏਗਾ ਨਾ ਉਹਨੇ ਲੱਗਣੀ ਹੈ ਇਹ ਵੇਖੇਗਾ ਤੇ ਫਿਰ ਉਹ ਤੈਨੂੰ ਉਹਨੇ ਪਾਸਪੋਰਟ ਦੇਣਾ ਮੈਂ ਕਿਹਾ ਠੀਕ ਹੋ ਗਿਆ ਜੀ ਸਰਵਿਸ ਅੱਛੀ ਸੀ ਹਨਾ ਉਹ ਤਾਂ ਮਜ਼ਾ ਪਤਾ ਕਿਸ ਗੱਲ ਦਾ ਆ ਉਹ ਮੈਨੂੰ ਕਹਿੰਦਾ ਜੀ ਇੱਕ ਮੇਰੇ ਤੋਂ ਪਹਿਲੇ ਇੱਕ ਬੰਦਾ ਖਲੋਤਾ ਸੀ ਉਹ ਕਹਿੰਦਾ ਸੀ ਕਿ ਮੈਂ ਜੀ ਪਾਸਪੋਰਟ ਬਣਵਾ ਤਾਂ ਲਿਆ ਬਜ਼ੁਰਗ ਆਦਮੀ ਆ ਇਹ ਵਿਚਾਰਾ ਆਂਦਾ ਜੀ ਇਹ ਕਦੋਂ ਮਿਲੇਗਾ ਚਸ਼ਮੇ ਵਾਲਾ ਤਾਂ ਨਹੀਂ ਹੋ ਰਹੇ ਤੇ ਉਸ ਅੱਗੋਂ ਨੂੰ ਪਤਾ ਕੀ ਕਿਹਾ ਉਸ ਆਖਿਆ ਜੀ ਇਹ ਹੁਣ ਤੁਸੀਂ ਬਣਵਾਇਆ ਨਾਰਮਲ ਬਣਾਇਆ ਉਸ ਅੱਗੇ ਹਾਂਜੀ ਨਾਰਮਲ ਉਸ ਆਖਿਆ ਫਿਰ ਅਗਲੀ ਸਰਦੀਆਂ ਚ ਆ ਜਾਏਗਾ ਜਿਹੜੀ ਹੁਣ ਆਣੀਆਂ ਨੇ ਤੇ ਜਦੋਂ ਮੇਰਾ ਟਾਈਮ ਆਇਆ ਮੈਂ ਕਿਹਾ ਜੀ ਮੈਂ ਤਾਂ ਪੁੱਛਣ ਦੀ ਲੋੜ ਹੀ ਕੋਈ ਸਰਦੀਆਂ ਚ ਹੀ ਆਣਾ ਉਹ ਬੜੇ ਹੱਸੇ ਨੇ ਬੰਦੇ ਅਮਰੀਕਾ ਵਾਲੀ ਗੱਲ ਨਹੀਂ ਸੁਣਾਈ ਉਹਨੂੰ ਕਹਿੰਦਾ ਮੈਂ ਯੂਕੇ ਚੱਕ ਬਤਾਲੀ ਜਾਣਾ ਉਹਨੂੰ ਨਹੀਂ ਦੱਸਿਆ ਹਰ ਬੰਦੇ ਨੂੰ ਥੋੜ੍ਹਾ ਦੱਸਣਾ ਉਹ ਤੇ ਜਿਹੜੇ ਬੈਠੇ ਉਹਨਾਂ ਨੂੰ ਦੱਸਣਾ ਬਾਬਿਆਂ ਵਾਲ ਭੱਜ ਪੈਣਗੇ ਹਾਂ ਉਹਨਾਂ ਨੇ ਫਿਰ 20 ਦੀ ਬਜਾਏ 40 ਲੈਣੇ ਸਨ ਇੱਥੇ ਬਹੁ ਨਾ ਲਓ ਜੀ ਨਾਜ਼ਰੀਨ ਟ੍ਰੇਨ ਆ ਗਈ ਹੈ ਓਏ ਰੁਕ ਜਾ ਚੱਲਨੇ ਆ ਕੀ ਹੋ ਗਈ ਨਾਜ਼ਰੀਨ ਚੈੱਕ ਕਰੋ ਦੁਬਈ ਦਾ ਪਿੰਡ ਏਰੀਆ ਦ ਫਾਈਨਲ ਡੈਸਟੀਨੇਸ਼ਨ ਆਫ ਦਿਸ ਟ੍ਰੇਨ ਇਜ਼ ਐਕਸਪੋ 2020 ਦ ਨੈਕਸਟ ਸਟੇਸ਼ਨ ਇਜ਼ ਮੈਕਸ ਲੋ ਜੀ ਨਾਜ਼ਰੀਨ ਅਸੀਂ ਵਾਪਸ ਆ ਗਏ ਹਾਂ ਆਪਣੀ ਜਗ੍ਹਾ ਦੇ ਉੱਤੇ ਆਪਣੀ ਲੋਕੇਸ਼ਨ ਦੇ ਉੱਤੇ ਠੀਕ ਹੈ ਇਹ ਬਾਲੂ ਜਾ ਰਿਹਾ ਜੀ ਕੀ ਹੈ ਕੀ ਸਤਾਨੀ ਪੁਣਾ ਹੈ ਸੱਟੂਏ ਤੱਲੇ ਹੇ ਪ੍ਰਭੂ ਹੇ ਪਰੀ ਕ੍ਰਿਸ਼ਨਾ ਪਰੀ ਰਾਮ ਇਹ ਕੀ ਕਰਨ ਲੱਗੇ ਇਸ ਤਾ ਜੀ ਬੁਲੇਟ ਬੁਲੇਟ ਨਾਜ਼ਰੀਨ ਖਾਣਾ ਖਾਣਾ ਆ ਗਿਆ ਸੁਭਾ ਜਾਣੀ ਕਿ ਬਿਨਾਂ ਨਾਚੀ ਉਸ ਨਿਕਲੇ ਦੀ ਚਾਹ ਪੀਤੀ ਅਸੀਂ ਆਖਿਆ ਫਾਸ ਫੁਲਕਾ ਜਿਹੜਾ ਨਾ ਕੁਝ ਹਲਕਾ ਫੁਲਕਾ ਖਾਣਾ ਖਾ ਲਈਏ ਜਲਦੀ ਕਰ ਰੈਸਪੀ ਬਣਾ ਮੇਰੇ ਵਾਸਤੇ ਚੱਲ ਸ਼ੁਰੂ ਹੋ ਚਲੋ ਜੀ ਨਾਜ਼ਰੀਨ ਅਲਹਮਦੁਲਿਲਾ ਵਾਪਸ ਅਸੀਂ ਆ ਗਏ ਹਾਂ ਆਪਣੇ ਟਿਕਾਣੇ ਦੇ ਉੱਤੇ ਅਤੇ ਬਾਲੂ ਸਾਹਿਬ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਕਰੋ ਜੀ ਗੱਲ ਨਹੀਂ ਮੈਂ ਬਾਈ ਨਾਲ ਕੋਈ ਨਹੀਂ ਗੱਲ ਕਰਨੀ ਧੁੱਪ ਬੜੀ ਹੈ ਹਾਂ ਅਤੇ ਮੇਰਾ ਮੀਟਰ ਨਾ ਘੁਮਾਓ ਓਕੇ ਅੱਜ ਕੰਮ ਹੋ ਗਿਆ ਹੁਣ ਅੱਗੇ 4 ਸਾਲ ਬੰਨੇ ਦੇ ਹਾਂ ਬੰਨੇ ਨੇ ਅਸੀਂ ਵੇਚੇ ਗਏ ਦੁਬਈ ਵਾਲਿਆਂ ਨੂੰ ਹਾਂ ਠੀਕ ਹੋ ਗਿਆ ਭਾਈ ਜਾਨ ਅੱਜ ਦਾ ਸਾਡਾ ਜਿਹੜਾ ਇਸਤਾਮ ਅਸੀਂ ਇੱਥੇ ਕਰਨਾ ਓਕੇ ਨੈਕਸਟ ਟਾਈਮ ਇਨਸ਼ਾ ਅੱਲਾਹ ਤਾਲਾ ਮਿਲਣੇ ਆ ਅਗਲੀ ਵੀਡੀਓ ਓਕੇ ਬੜੀ ਮਜ਼ੇ ਦੀ ਬਣਾਵਾਂਗੇ ਬੰਦਾ ਇੱਕ ਲੱਭ ਲਿਆ ਜਿਹੜਾ ਸਾਡੀ ਵੀਡੀਓ ਜਿਹੜੀ ਨਾ ਐਡਿਟਿੰਗ ਕਰੇਗਾ ਫਿਰ ਉਹਦੇ ਸ਼ੁਗਰ ਮਜ਼ਾਕ ਲਾਵਾਂਗੇ
ਮਜ਼ੇਦਾਰ ਜਿਹੜੀਆਂ ਵੀਡੀਓ ਇਨਸ਼ਾਅੱਲਾ ਤੁਹਾਨੂੰ ਇੱਕ ਤੋਂ ਦੋ ਦਿਨਾਂ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਅਸੀਂ ਬੰਦਾ ਵੀ ਲੱਭ ਲਿਆ ਜਿਹਨੇ ਐਡੀਟਿੰਗ ਕਰਨੀ ਹੈ ਅਤੇ ਉਹਦੇ ਵਾਸਤੇ ਸਾਨੂੰ ਥੋੜ੍ਹਾ ਬਹੁਤ ਉਹਨੇ ਕਿਹਾ ਸਮਾਨ ਜਿਹੜਾ ਸਟੈਂਡ ਵਗੈਰਾ ਤੁਹਾਨੂੰ ਯੂਜ ਕਰਨੇ ਪੈਣਗੇ। ਮਾਈਕ ਅਸੀਂ ਪਹਿਲੇ ਲੈ ਲਏ ਸਨ, ਠੀਕ ਹੈ, ਅਤੇ ਬਾਕੀ ਸਟੈਂਡ ਵਗੈਰਾ ਅਸੀਂ ਲੈਣੇ ਨੇ ਉਹ ਇਨਸ਼ਾਅੱਲਾ ਕੱਲ੍ਹ ਨਹੀਂ ਤਾਂ ਪਰਸੋਂ ਲੈ ਕੇ ਕਲੀਅਰ ਕਰਕੇ ਫਿਰ ਉਸ ਬੰਦੇ ਨਾਲ ਅਸੀਂ ਟੱਚ ਹੋਣਾ, ਫਿਰ ਇਨਸ਼ਾਅੱਲਾ ਤੁਹਾਨੂੰ ਮਜ਼ਾ ਹੀ ਮਜ਼ੇ ਨੇ। ਅਤੇ ਇੱਥੇ ਕਰਦੇ ਹਾਂ ਵੀਡੀਓ ਦੇ ਅੰਦਰ, ਤਬ ਤੱਕ ਖਿਲ ਗਏ, ਅੱਲਾ ਹਾਫਿਜ਼।